ਅਸੀਂ ਕਿਸਾਨ ਵੀਰੋ ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਇਹ ਪਿੰਡ ਸੁਖਣਾ ਦੇ ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੋਕੜ ਗੱਭਣ ਵੈੜ ਵਿਕਾਊਗਾ ਬਾਈ, 4 ਮਹੀਨਿਆਂ ਦੀ ਤੋਕੜ ਗੱਭਣ ਵੀਰੇ, 8 ਲੀਟਰ ਦੁੱਧ ਤਿਆਰ ਆ। ਤੇ ਇਹਦੀ ਵੀਡੀਓ ਕੱਲ੍ਹ ਨੂੰ ਆਪਾਂ ਸੁਬਾਹ ਆਪਣੇ ਚੈਨਲ ਤੇ ਅਪਲੋਡ ਕਰਾਂਗੇ, ਮਾਰਨਿੰਗ ਟਾਈਮ 6 ਵਜੇ। ਦੇਖ ਸਕਦੇ ਹੋ ਬਈ ਮੂੰਹ ਮੱਥੇ ਦੀ ਚੰਗੀ ਆ, ਬਾਡੀ ਬੰਤਰ ਦੇਖ ਸਕਦੇ ਹੋ, ਥਣਾ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ, ਤੋਰਾ ਦੇਖ ਸਕਦੇ ਹੋ ਤੁਸੀਂ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਥੈਂਕ ਯੂ ਬਾਈ ਜੀ।